स्टार्ट कर लो प्लीज सर। जी सर, मेरा नाम हरीश कुमार, मैं स्टेनोग्राफी इंग्लिश इंस्ट्रक्टर आईटी बसी पठाना। ते अज आप जड़ा है स्टेनोग्राफी थ्योरी दे संबंध विच कुछ चैप्टर्स जड़े स्टार्टिंग तो सी पहले महीने दे विच करदे हो, कंसोनेंट्स, वोवल्स, डिफथोंग्स, उन्हां दी क्विक रिवीजन जड़ी हैगी है मैं थोनू करवाऊंगा। मैनू उम्मीद है थोनू इस दा बेनिफिट मिलूगा फाइनल एग्जाम दे विच, क्योंकि इहदे विचों थ्योरी नाल रिलेटेड जिहड़े हैगे क्वेश्चन तुसीं जिहड़े सॉल्व करन दे विच तुहानूं बहुत आसानी होए। तां स्टार्ट करदे हां स्टेनोग्राफी इंग्लिश। शॉर्ट हैंड। शॉर्ट हैंड हैज बीन ब्रीफली बट एक्यूरेटली डिफाइंड एज द आर्ट ऑफ रिप्रेजेंटिंग स्पोकन साउंड्स बाय करैक्टर ए सिस्टम ऑफ शॉर्ट हैंड। शॉर्ट हैंड तो पहला इन्होंने डेफिनेशन दी है, शॉर्ट हैंड होंगी की, इन साउंड राइटिंग भी कहा जाता है। तो जो है थ्योरी के क्वेश्चन भी ये आ सकता है भी शॉर्ट हैंड की कहते हैं, वो साउंड राइटिंग जो है ऑप्शन तुम देखने को मिलेगी। शॉर्ट हैंड जी है एक साउंड राइटिंग, इसमें कहा जाए साउंड्स जिहड़ियां सानू सुनाई दिंदियां ने इंग्लिश वर्ड्स दियां, उहदे अकॉर्डिंग ही असी जिहड़ियां उहनां दियां आउटलाइनस जिहड़ियां बनाउंदे। शॉर्ट हैंड जिहड़ा राइटिंग है, शॉर्ट हैंड राइटिंग वाज इनवेंटिड बाय सर इसैक पिटमैन। सर इसैक पिटमैन वल्लों जिहड़ी हैगी है इहदी जिहड़ी है इनवेंशन कीती गई सी। इस संबंध विच भी जिहड़ा क्वेश्चन आ सकदा। सो मैं तुहाडे नाल जिहड़ा हैगा बहुत शॉर्ट दे विच ही जिहड़े हैगे है तीन चार चैप्टर आप अज कवर करांगे, ताकि तुसी फाइनल एग्जाम जिहड़ा हैगा बहुत अच्छे तरीके नाल दे सको। नेक्स्ट बेनिफिट्स की ने शॉर्ट हैंड दे। द सिस्टम ऑफ शॉर्ट हैंड इज यूजफुल फॉर रिकॉर्डिंग स्पोकन साउंड्स विद सर्टेनिटी एंड स्पीड। स्पोकन साउंड्स नू तुसी जिहड़ा है शॉर्ट हैंड दे विच एक अच्छी स्पीड नाल ते प्रोपर जिहड़ा हैगा वर्ड्स नू लिख सकते, ये जिहड़ा इहदा बेनीफिट सानू मिलदा है। जल्दी लिख सकते हैं असीं इंग्लिश दे वर्ड्स, जिवें हुण डिक्टेट चल रही होए, कोई न्यूज़ तुसीं लिखनी होए, कोई लैक्चर नोट करना होए, तां तुसीं आउटलाइनस नाल शॉर्ट हैंड दे आउटलाइनस नाल लैक्चर जिहड़ा हैगा जल्दी स्पीड नाल नोट कर सकदे हो। विद द हेल्प ऑफ वेरियस एब्रीविएशंस द स्पीच कैन बी नोटिड विद कंसीडरेबली फास्ट रेट। जिहड़े साडे एब्रीविएशंस हैगियां जिवें ग्रैमीलोक्स हैगियां, साडे फ्रेसिस हैगियां, उहनां दी हैल्प नाल ਤੁਸੀਂ ਕਿਸੇ ਵੀ ਸਪੀਚ ਨੂੰ ਜਿਹੜੀ ਹੈ ਫਾਸਟ ਰੇਟ ਨਾਲ ਜਿਹੜਾ ਹੈਗਾ ਸਪੀਡ ਨਾਲ ਨੋਟ ਕਰ ਸਕਦੇ। ਵਿਦ ਦ ਹੈਲਪ ਆਫ ਗ੍ਰੈਮੀਲੋਗਸ, ਸ਼ਾਰਟ ਐਂਡ ਫਰੇਸਿਸ ਐਂਡ ਕੰਟਰੈਕਸ਼ਨਸ, ਦ ਲੈਂਥ ਆਫ ਦ ਐਕਚੁਅਲ ਸਪੋਕਨ ਸਾਊਂਡਸ ਕੈਨ ਬੀ ਨੋਟਿਡ ਔਨ ਏ ਵੈਰੀ ਸਮਾਲ ਨੋਟ। ਬਹੁਤ ਬੜੀ ਸਪੀਚ ਹੋਏ ਤਾਂ ਵੀ ਤੁਸੀਂ ਇੱਕ ਛੋਟੇ ਜਿਹੇ ਪੇਪਰ ਤੇ ਆਪਣੀਆਂ ਆਊਟਲਾਈਨਸ ਦੀ ਮਦਦ ਨਾਲ, ਗ੍ਰੈਮੀਲੋਗਸ ਦੀ, ਕੰਟਰੈਕਸ਼ਨਸ ਦੀ, ਫਰੇਸਿਸ ਦੀ ਮਦਦ ਨਾਲ ਉਸਨੂੰ ਤੁਸੀਂ ਜਿਹੜਾ ਹੈਗਾ ਨੋਟ ਕਰ ਸਕਦੇ ਹੋ ਬਹੁਤ ਅੱਛੇ ਤਰੀਕੇ ਨਾਲ। ਸਸਪੈਂਸ ਇਫ ਨੈਸੈਸਰੀ ਕੈਨ ਬੀ ਮੇਨਟੇਨਡ ਇਫ ਦ ਨੋਟਸ ਆਰ ਟੇਕਨ ਇਨ ਸ਼ਾਰਟ ਹੈਂਡ, ਬਿਕੋਜ਼ ਐਵਰੀਬਡੀ ਕੈਨ ਨੋਟ ਰੀਡ ਸ਼ਾਰਟ ਹੈਂਡ ਨੋਟਸ। ਹੁਣ ਸਾਰਿਆਂ ਨੂੰ ਤਾਂ ਸ਼ਾਰਟ ਹੈਂਡ ਆਉਂਦੀ ਹੀ ਨਹੀਂ ਹੁੰਦੀ, ਤਾਂ ਜੇਕਰ ਤੁਸੀਂ ਸ਼ਾਰਟ ਹੈਂਡ ਦੇ ਵਿੱਚ ਆਪਣੇ ਨੋਟਸ ਤਿਆਰ ਕਰਦੇ ਹੋ ਤਾਂ ਹਰ ਬੰਦਾ ਉਸਨੂੰ ਪੜ੍ਹ ਨਹੀਂ ਸਕਦਾ। ਸੋ ਸਸਪੈਂਸ ਵੀ ਇਹਦੇ ਨਾਲ ਜਿਹੜਾ ਹੈਗਾ ਇੱਕ ਮੇਨਟੇਨ ਕਰ ਸਕਦੇ ਹੋ, ਉਹ ਤੁਹਾਡੇ ਹੀ ਸਮਝ ਦੇ ਵਿੱਚ ਆਏਗਾ, ਜਾਂ ਫਿਰ ਜਿਹੜਾ ਕੋਈ ਸ਼ਾਰਟ ਹੈਂਡ ਜਾਣਦਾ ਥੋੜ੍ਹਾ ਬਹੁਤ ਉਸਨੂੰ ਵੀ ਸਮਝ ਆ ਸਕਦਾ, ਪੂਰੀ ਤਰ੍ਹਾਂ ਤਾਂ ਨਹੀਂ ਸਮਝ ਆ ਸਕਦਾ ਬਟ ਥੋੜ੍ਹਾ ਬਹੁਤ ਉਸਨੂੰ ਆ ਸਕਦਾ, ਬਟ ਸਾਰੇ ਬੰਦੇ ਤਾਂ ਸ਼ਾਰਟ ਹੈਂਡ ਦੀ ਨੌਲੇਜ ਨਹੀਂ ਰੱਖਦੇ ਹੁੰਦੇ। ਸੋ ਇਸ ਕਰਕੇ ਤੁਸੀਂ ਦੇਖਿਆ ਹੋਏਗਾ ਜ਼ਿਆਦਾਤਰ ਜਿਹੜੇ ਰਿਪੋਰਟਰਸ ਹੈਗੇ ਆ ਉਹਨਾਂ ਦੀ ਸਪੀਡ ਬਹੁਤ ਜ਼ਿਆਦਾ ਹੁੰਦੀ ਹੈ, ਤੇ ਕਾਫ਼ੀ ਜਿਹੜਾ ਆਪਣਾ ਮੈਟਰ ਹੈ ਉਹ ਜਿਹੜਾ ਹੈਗਾ ਇਹਨਾਂ ਆਊਟਲਾਈਨਸ ਨਾਲ ਸ਼ਾਰਟ ਹੈਂਡ ਦੇ ਵਿੱਚ ਨੋਟ। ਵਿਦ ਦ ਹੈਲਪ ਆਫ 26 strokes consonants are represented in English shorthand given below. 26 ਜਿਹੜੇ ਹੈਗੇ ਆ ਤੁਸੀਂ ਦੇਖਿਆ ਹੋਏਗਾ ਆਪਣੇ ਬੁੱਕ ਦੇ ਵਿੱਚ ਪ੍ਰੈਕਟਿਸ ਕੀਤੀ ਹੋਏਗੀ, ਹੁਣ ਤਾਂ ਵੈਸੇ ਫਾਈਨਲ ਐਗਜ਼ਾਮ ਦੇ ਨਜ਼ਦੀਕ ਹੋ, ਸਾਰੀ ਬੇਸਿਕਸ ਤੁਸੀਂ ਓਕੇ ਕੀਤੀ ਹੋਈ ਹੈ।
ਤੁਸੀਂ ਦੇਖ ਸਕਦੇ ਹੋ ਜਿਹੜੇ ਹੈਗੇ ਕੰਸੋਨੈਂਟਸ 26 ਜਿਹੜੇ ਹੈਗੇ ਕੰਸੋਨੈਂਟਸ ਸਾਡੇ ਪੀ ਬੀ ਟੀ ਡੀ ਚੇ ਜੇ ਕੇ ਗੇ ਐਫ ਵੀ ਇਥ ਦੀ ਐਸ ਜੀ ਇਸ਼ ਜੀ ਐਮ ਐਨ ਇੰਗ ਐਲ ਆਰ ਰੇ ਵੇ ਯੇ ਹੇ ਡਾਊਨ ਹੇ ਅਪ ਇਹ ਜਿਹੜੇ ਹੈਗੇ ਸਾਡੇ ਕੰਸੋਨੈਂਟਸ ਹੈਗੇ ਨੇ 26 ਜਿਨ੍ਹਾਂ ਦੇ ਵਿੱਚ 24 ਸਾਊਂਡਸ ਜਿਹੜੀਆਂ ਹੈਗੀਆਂ ਕੰਸੋਨੈਂਟ ਦੀਆਂ ਸਾਊਂਡਸ ਜਿਹੜੀਆਂ ਹੈਗੀਆਂ 24 ਨੇ ਤੇ ਟੋਟਲ ਕੰਸੋਨੈਂਟਸ ਜਿਹੜੇ ਨੇ 26 ਨੇ ਹੁਣ ਇਹਨਾਂ ਨੂੰ ਮੈਂ ਥੋੜਾ ਜਿਹਾ ਐਕਸਪਲੇਨ ਕਰਨਾ ਚਾਹੂੰਗਾ ਇੱਥੇ ਕਿਉਂਕਿ ਇਹਦੇ ਵਿੱਚੋਂ ਤੁਹਾਡਾ ਕੁਐਸਚਨ ਬਣ ਕੇ ਜਿਹੜਾ ਐਗਜ਼ਾਮ ਵਿੱਚ ਆ ਸਕਦਾ ਜਿਹੜੇ ਫਸਟ 8 ਕੰਸੋਨੈਂਟਸ ਹੈਗੇ ਆ ਉਹਨਾਂ ਨੂੰ ਤੁਸੀਂ ਕੀ ਕਹਿੰਦੇ ਆ ਉਹਨਾਂ ਨੂੰ ਐਕਸਪਲੋਡੈਂਟਸ ਕਹਿੰਦੇ ਨੇ ਐਕਸਪਲੋਡੈਂਟਸ ਕਿਉਂ ਕਹਿੰਦੇ ਨੇ ਇਹਨਾਂ ਕਿਉਂਕਿ ਜਦੋਂ ਇਹਨਾਂ ਨੂੰ ਬੋਲਿਆ ਜਾਂਦਾ ਪੀ ਬੀ ਟੀ ਡੀ ਤਾਂ ਕੀ ਹੁੰਦਾ ਮਾਊਥ ਦੇ ਵਿੱਚੋਂ ਜਿਹੜੀ ਆਵਾਜ਼ ਹੈਗੀ ਆ ਬਾਹਰ ਨਿਕਲਦੀ ਹੈ ਤੇ ਉਸ ਤੋਂ ਬਾਅਦ ਲੋਕ ਹੋ ਜਾਂਦਾ ਇੱਕਦਮ ਸਟੋਪ ਹੁੰਦੀ ਹੈ ਆਵਾਜ਼ ਤੇ ਇਸ ਕਰਕੇ ਇਹਨਾਂ ਨੂੰ ਐਕਸਪਲੋਡੈਂਟਸ ਕਿਹਾ ਜਾਂਦਾ ਤੇ ਨੈਕਸਟ ਜਿਹੜੇ ਹੈਗੇ ਆ ਆਪਣੇ ਨੈਕਸਟ 8 ਜਿਹੜੇ ਹੈਗੇ ਆ ਉਹ ਹੈ ਕੰਟੀਨਿਊਐਂਟਸ ਜਿਹੜੇ ਕਿ ਐਫ ਵੀ ਜਿਵੇਂ ਕਰਵਸ ਹੈਗੀਆਂ ਇਹਨਾਂ ਨੂੰ ਜਿਹੜਾ ਹੈਗਾ ਨੈਕਸਟ 8 ਨੂੰ ਜਿਹੜਾ ਹੈ ਅਸੀਂ ਕੰਟੀਨਿਊਐਂਟਸ ਕਹਿੰਦੇ ਹਾਂ ਕੰਟੀਨਿਊਐਂਟਸ ਦੇਖੋ ਕੰਟੀਨਿਊ ਵਰਡ ਜਿਹੜਾ ਇਹਦੇ ਵਿੱਚ ਯੂਜ਼ ਹੋ ਰਿਹਾ ਤਾਂ ਇਸਦੇ ਵਿੱਚ ਕੰਟੀਨਿਊ ਵਰਡਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀ ਇਹਨਾਂ ਦੀ ਜਿਹੜੀ ਸਾਊਂਡ ਹੈ ਉਹ ਕਿਸੇ ਹੱਦ ਤੱਕ ਜਿਹੜੀ ਹੈ ਕੰਟੀਨਿਊ ਰਹਿੰਦੀ ਹੈ ਥੋੜੇ ਟਾਈਮ ਲਈ ਜਿਹੜੀ ਇਹਨਾਂ ਦੀ ਸਾਊਂਡ ਹੈਗੀ ਹੈ ਕੰਟੀਨਿਊ ਰਹਿੰਦੀ ਹੈ ਤਾਂ ਇਸੇ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਕੰਟੀਨਿਊਐਂਟਸ ਕਿਹਾ ਜਾਂਦਾ ਉਸ ਤੋਂ ਬਾਅਦ ਹੈਗੇ ਹੈ ਨਸਲਸ ਐਮ ਐਨ ਤੇ ਇੰਗ ਜਿਹੜੇ ਹੈਗੇ ਆ ਇਹਨਾਂ ਨੂੰ ਨਸਲਸ ਕਿਹਾ ਜਾਂਦਾ ਤੇ ਨਸਲਸ ਜਿਹੜੇ ਹੈਗੇ ਆ ਦੇਖੋ ਨਸਲਸ ਐਨ ਤੋਂ ਸਟਾਰਟ ਹੋ ਰਿਹਾ ਤੇ ਇਸ ਤੋਂ ਹੀ ਤੁਹਾਨੂੰ ਜਿਹੜਾ ਹੈਗਾ ਇੱਕ ਕਲੂ ਮਿਲੇਗਾ ਵੀ ਇਹਨਾਂ ਦੀ ਜਿਹੜੀ ਹੈਗੀ ਹੈ ਸਾਊਂਡ ਜਿਹੜੀ ਹੈਗੀ ਹੈ ਸਟੋਪ ਹੋ ਜਾਂਦੀ ਹੈ ਮਾਊਥ ਦੇ ਵਿੱਚ ਤੇ ਉਸ ਤੋਂ ਬਾਅਦ ਜਿਹੜੀ ਹੈ ਸਾਊਂਡ ਜਿਹੜੀ ਹੈ ਨੋਜ਼ ਦੇ ਥਰੂ ਆਉਣੀ ਸ਼ੁਰੂ ਕਰ ਤਾਂ ਐਮ ਸੀ ਕਿਊ ਦੇ ਵਿੱਚ ਆਪਸ਼ਨ ਤੁਹਾਨੂੰ ਜਿਹੜੀ ਹੈ ਜਿਹੜੀ ਵੀ ਇਸ ਟਾਈਪ ਦੀ ਮਿਲੂਗੀ ਵੀ ਨੋਜ਼ ਦੇ ਥਰੂ ਸਾਊਂਡ ਕਿਹਨਾਂ ਵਿੱਚ ਆਉਂਦੀ ਹੈ ਤਾਂ ਉਹਨਾਂ ਦਾ ਤੁਸੀਂ ਆਪਸ਼ਨ ਨੂੰ ਜਿਹੜਾ ਹੈਗਾ ਨਸਲਸ ਜਿਹੜੀ ਹੈਗੀਆਂ ਉਹ ਤੇ ਟਿਕ ਕਰੋਗੇ ਨਸਲਸ ਕਿਹੜੇ ਕਿਹੜੇ ਹੈਗੇ ਨੇ ਐਮ ਐਨ ਤੇ ਇੰਗ ਇਹ ਨਸਲਸ ਹੈਗੇ ਨੇ ਇਹਨਾਂ ਵਿੱਚ ਆਵਾਜ਼ ਜਿਹੜੀ ਹੈ ਸਟੋਪ ਹੁੰਦੀ ਹੈ ਤੇ ਲਾਸਟ ਵਿੱਚ ਜਿਹੜੀ ਹੈ ਨੱਕ ਦੇ ਥਰੂ ਨੋਜ਼ ਦੇ ਥਰੂ ਆਉਣੀ ਸ਼ੁਰੂ ਹੋ ਜਾਂਦੀ ਉਸ ਤੋਂ ਬਾਅਦ ਜਿਹੜੇ ਹੈਗੇ ਨੇ ਤੁਹਾਡੇ ਲਿਕੁਇਡਸ ਹੈਗੇ ਨੇ ਲਿਕੁਇਡਸ ਐਲ ਤੇ ਆਰ ਰੇ ਇਹ ਜਿਹੜੇ ਹੈਗੇ ਲਿਕੁਇਡਸ ਹੈਗੇ ਨੇ ਇਹ ਜਿਹੜੇ ਹੈਗੇ ਆਪਣੀ ਸ਼ੇਪ ਜਿਹੜੀ ਹੈਗੀ ਹੈ ਕੰਸੋਨੈਂਟਸ ਦੇ ਅਕੋਰਡਿੰਗ ਜਿਹੜੀ ਹੈਗੀ ਹੈ ਸ਼ੇਪ ਜਿਹੜੀ ਹੈ ਲੈ ਲੈਂਦੇ ਨੇ ਇਹਨਾਂ ਨੂੰ ਲਿਕੁਇਡਸ ਕਹਿੰਦੇ ਨੇ ਉਸ ਤੋਂ ਨੈਕਸਟ ਜਿਹੜੇ ਹੈਗੇ ਨੇ ਕੋਲਸੈਂਟਸ ਨੇ ਵੇ ਯੇ ਜਿਹੜੇ ਹੈਗੇ ਕੋਲਸੈਂਟਸ ਕਹਿੰਦੇ ਨੇ ਇਹਨਾਂ ਨੂੰ ਇਹਨਾਂ ਦੀ ਵੀ ਜਿਹੜੀ ਹੈਗੀ ਆ ਵੋਵਲਸ ਦੇ ਅਕੋਰਡਿੰਗ ਜਿਹੜੀ ਹੈ ਸਾਊਂਡ ਚੱਲਦੀ ਹੈ ਤੇ ਉਸ ਤੋਂ ਬਾਅਦ ਜਿਹੜੇ ਹੈਗੇ ਸਾਡੇ ਕੋਲ ਲਾਸਟ ਵਿੱਚ ਐਸਪੀਰੇਟ ਹੈਗੇ ਨੇ ਐਸਪੀਰੇਟ ਹੇ ਡਾਊਨਵਰਡ ਹੇ ਅਪਵਰਡ ਹੁਣ ਐਸਪੀਰੇਟ ਦੇ ਸੰਬੰਧ ਵਿੱਚ ਇਹਨਾਂ ਦੀ ਵੀ ਜਿਹੜੀ ਸਾਊਂਡ ਹੈਗੀ ਹੈ ਜਿਹੜੀ ਹੈ ਫੋਲੋਇੰਗ ਵਾਵਲ ਦੇ ਨਾਲ ਜੁੜੀ ਹੋਈ ਹੈ ਤੇ ਉਸ ਤਰ੍ਹਾਂ ਇਹ ਮੂਵ ਕਰਦੇ ਹੈ ਤੇ ਜ਼ਿਆਦਾਤਰ ਰਿਟਨ ਦੇ ਵਿੱਚ ਜਿਹੜਾ ਹੈਗਾ ਜਦੋਂ ਅਸੀਂ ਰਾਈਟਿੰਗ ਲਿਖਦੇ ਹਾਂ ਤਾਂ ਜਿਹੜਾ ਸਾਡਾ ਅਪਵਰਡ ਹੇ ਜ਼ਿਆਦਾਤਰ ਯੂਜ਼ ਹੁੰਦਾ ਕਿਉਂ ਹੁੰਦਾ ਕਿਉਂਕਿ ਬਾਕੀ ਕੰਸੋਨੈਂਟ ਦੀ ਤੁਸੀਂ ਡਾਇਰੈਕਸ਼ਨ ਦੇਖ ਸਕਦੇ ਹੋ ਵੀ ਬਾਕੀ ਕੰਸੋਨੈਂਟ ਦੀ ਡਾਇਰੈਕਸ਼ਨ ਉੱਪਰ ਤੋਂ ਨੀਚੇ ਵੱਲ ਹੁੰਦੀ ਹੈ ਤਾਂ ਹੇ ਜਿਹੜਾ ਹੈਗਾ ਇਹਦੇ ਨਾਲ ਤੁਸੀਂ ਹੇ ਅਪਵਰਡ ਦੀ ਵਰਤੋਂ ਜਿਹੜੀ ਹੈ ਜ਼ਿਆਦਾ ਕੀਤੀ ਜਾਂਦੀ ਹੈ ਰਾਈਟਿੰਗ ਦੇ ਵਿੱਚ ਤੇ ਐਸਪੀਰੇਟ ਦਾ ਇੱਕ ਸੈਪਰੇਟ ਚੈਪਟਰ ਤੁਸੀਂ ਪੜ੍ਹਿਆ ਹੋਏਗਾ ਦੋ ਤਰੀਕੇ ਨਾਲ ਜਿਹੜਾ ਹੈਗਾ ਹੋਰ ਦੋ ਤਰ੍ਹਾਂ ਨਾਲ ਤਾਂ ਇਹਨੂੰ ਲਿਖਿਆ ਹੀ ਜਾਂਦਾ ਇਹ ਡਾਊਨਵਰਡ ਐਂਡ ਹੇ ਅਪਵਰਡ ਤੇ ਦੋ ਜਿਹੜੇ ਹੈਗੇ ਹੋਰ ਇਹਦੇ ਟਾਈਪਸ ਹੈਗੀਆਂ ਲਿਖਣ ਦੀਆਂ ਜਿਵੇਂ ਇਹਨਾਂ ਨੂੰ ਟਿਕ ਐਚ ਨਾਲ ਵੀ ਲਿਖਿਆ ਜਾਂਦਾ ਡੋਟ ਐਚ ਨਾਲ ਵੀ ਲਿਖਿਆ ਜਾਂਦਾ ਜੇ ਪੇਪਰ ਵਿੱਚ ਕੁਐਸਚਨ ਆਉਂਦਾ ਵੀ ਐਸਪੀਰੇਟ ਕਿੰਨੇ ਤਰ੍ਹਾਂ ਦਾ ਹੁੰਦਾ ਤਾਂ ਟੋਟਲ ਇਹ ਚਾਰ ਤਰ੍ਹਾਂ ਨਾਲ ਤੁਸੀਂ ਜਿਹੜਾ ਹੈਗਾ ਇਸ ਐਸਪੀਰੇਟ ਨੂੰ ਐਕਸਪਲੇਨ ਕਰ ਸਕਦੇ ਟਿਕ ਐਚ ਜਿਵੇਂ ਐਮ ਐਲ ਤੇ ਆਰ ਨਾਲ ਤੁਸੀਂ ਟਿਕ ਦੇ ਨਾਲ ਜਿਹੜਾ ਹੈਗਾ ਹੇ ਨੂੰ ਲਿਖ ਸਕਦੇ ਹੋ ਤੇ ਡੋਟ ਐਚ ਜਿਹੜੀ ਹੈਗੀ ਹੈ ਡੋਟ ਦੇ ਥਰੂ ਜਿਹੜੀ ਹੈਗੀ ਹੈ ਤੁਸੀਂ ਰਿਪ੍ਰੈਜੈਂਟ ਇੱਥੇ ਤੁਹਾਨੂੰ ਜਿਹੜੀਆਂ ਹੈਗੀਆਂ ਇਹਦੀਆਂ ਡਾਇਰੈਕਸ਼ਨਸ ਸ਼ੋ ਕੀਤੀਆਂ ਗਈਆਂ ਨੇ ਲੇਕਿਨ ਇਹ ਤਾਂ ਬਹੁਤ ਸ਼ੁਰੂਆਤ ਦੇ ਚੈਪਟਰ ਨੇ ਖੈਰ ਸਾਰੀਆਂ ਡਾਇਰੈਕਸ਼ਨਸ ਜਿਹੜੀਆਂ ਹੈਗੀਆਂ ਕਿਸ ਤਰ੍ਹਾਂ ਜਿਹੜਾ ਹੈਗਾ ਇਹਨਾਂ ਨੂੰ ਕੰਸੋਨੈਂਟਸ ਨੂੰ ਅਸੀਂ ਲਿਖਦੇ ਹਾਂ
ਇਹਦੇ ਵਿੱਚ ਡਾਇਰੈਕਸ਼ਨਸ ਸਾਰੀਆਂ ਸ਼ੋਅ ਕੀਤੀਆਂ। ਅੱਗੇ ਆਉਂਦੀ ਹੈ ਜੁਆਇਨਿੰਗ ਆਫ ਸਟ੍ਰੋਕਸ। ਸਟ੍ਰੋਕਸ ਵੈਨ ਜੁਆਇੰਡ ਮਸਟ ਬੀ ਰਿਟਨ ਵਿਦਆਊਟ ਲਿਫਟਿੰਗ ਦਾ ਪੈਨਸਿਲ। ਦ ਬਿਗਨਿੰਗ ਆਫ ਏ ਫੋਲੋਇੰਗ ਸਟ੍ਰੋਕ ਜੁਆਇਨਿੰਗ ਦ ਐਂਡ ਆਫ ਏ ਪ੍ਰੋਸੀਡਿੰਗ ਸਟ੍ਰੋਕ ਐਜ ਸ਼ੋਨ ਇਨ ਦਾ ਫੋਲੋਇੰਗ। ਹੁਣ ਜਿਹੜਾ ਹੈਗਾ ਜੁਆਇਨਿੰਗ ਜਦੋਂ ਅਸੀਂ ਇਹਨਾਂ ਦੀ ਕਰਦੇ ਹਾਂ ਨੈਚੁਰਲੀ ਵੀ ਅਸੀਂ ਵਿਦਆਊਟ ਲਿਫਟਿੰਗ ਦਾ ਪੈਨ ਜਿਹੜੀ ਹੈ ਜਾਂ ਪੈਨਸਿਲ ਜਿਹੜੀ ਹੈ ਉਹ ਤੋਂ ਮੀਨਸ ਬਿਨਾ ਜਿਹੜੀ ਚੱਕੇ ਬਿਨਾ ਉਸਨੂੰ ਜਿਹੜਾ ਹੈਗਾ ਇਸਨੂੰ ਇਹਨਾਂ ਦੀ ਆਊਟਲਾਈਨਸ ਅਸੀਂ ਬਣਾਉਂਦੇ। ਠੀਕ ਹੈ ਜੀ, ਤੇ ਇਹਨਾਂ ਦੀਆਂ ਤੁਸੀਂ ਐਗਜ਼ਾਮਪਲ ਦੇਖ ਸਕਦੇ ਹੋ ਕਿਵੇਂ ਜਿਹੜਾ ਹੈਗਾ ਇਹਨਾਂ ਨੂੰ ਜੁਆਇਨਿੰਗ ਕੀਤਾ ਗਿਆ। ਤੁਹਾਡੀ ਬੁੱਕ ਦੇ ਅੰਦਰ ਇਹ ਮੌਜੂਦ ਹੈ। ਦੇਖੋ ਪੀ ਆਇਆ, ਉਸ ਤੋਂ ਬਾਅਦ ਪੀ ਟੀ ਆਇਆ, ਪੀ ਤੋਂ ਬਾਅਦ ਟੀ, ਤੇ ਤੁਸੀਂ ਜਦੋਂ ਟੀ ਸਟਾਰਟ ਕਰਨ ਲੱਗੇ ਉਦੋਂ ਰੁਕਣਾ ਨਹੀਂ ਹੈ, ਪੈਨਸਿਲ ਜਾਂ ਪੈਨ ਤੁਹਾਡਾ ਚੱਕਣਾ ਨਹੀਂ, ਤੁਸੀਂ ਪੀ ਦੈਨ ਤੁਸੀਂ ਨਾਲ ਦੀ ਨਾਲ ਜਿਹੜਾ ਹੈ ਟੀ ਪਾਓ। ਪੀ ਤੋਂ ਬਾਅਦ ਡੀ ਦਿਖਾਇਆ ਹੋਇਆ ਪਾ ਕੇ, ਫਿਰ ਪੀ ਤੋਂ ਬਾਅਦ ਜੇ ਪਾਇਆ ਹੋਇਆ, ਪੀ ਜੇ ਪਾਇਆ ਹੋਇਆ, ਪੀ ਕੇ ਪਾਇਆ ਹੋਇਆ। ਇਹ ਸਾਰੇ ਜਿਹੜੇ ਹੈਗੇ ਆ ਤੁਹਾਡੀ ਬੁੱਕ ਵਿੱਚ ਮੌਜੂਦ ਨੇ, ਤੁਸੀਂ ਵੈਰੀ ਇਹ ਸਾਰਾ ਕੁਝ ਕੀਤਾ ਹੀ ਹੋਇਆ, ਸਿਰਫ ਇਹ ਜਸਟ ਤੁਹਾਡੀ ਨੌਲੇਜ ਲਈ ਜਿਹੜਾ ਹੈਗਾ ਇੱਥੇ ਸ਼ੋਅ ਕੀਤਾ ਗਿਆ ਵੀ ਇਹਨਾਂ ਜੁਆਇਨਿੰਗ ਦਿਖਾਈ ਗਈ ਹੈ ਵੀ ਵਿਦਆਊਟ ਲਿਫਟਿੰਗ ਦਾ ਪੈਨ ਜਿਹੜਾ ਹੈ ਇਹ ਆਪਸ਼ਨ ਤੁਸੀਂ ਟਿਕ ਕਰਨੀ ਹੈ ਜੇਕਰ MCQ ਦੇ ਵਿੱਚ ਤੁਹਾਨੂੰ ਪੁੱਛਿਆ ਜਾਂਦਾ ਹੈ ਵੀ ਇਹ ਕਿਸ ਤਰ੍ਹਾਂ ਲਿਖੇ ਜਾਂਦੇ ਨੇ ਜੁਆਇਨਿੰਗ ਆਫ ਸਟ੍ਰੋਕਸ। ਇਹਨਾਂ ਨੂੰ ਆਊਟਲਾਈਨਸ ਨੂੰ ਤੁਸੀਂ ਰੀਡ ਕਰ ਸਕਦੇ ਹੋ ਜਿਵੇਂ ਪੀ ਕੇ ਹੈ, ਪੀ ਪੀ ਡੀ ਹੈ, ਪੀ ਡੀ ਐਲ, ਬੀ ਐਮ, ਇਹ ਫੋਰ ਪ੍ਰੈਕਟਿਸ ਹੈ ਵੀ ਤੁਸੀਂ ਜਿਹੜਾ ਹੈਗਾ ਇਹਨਾਂ ਨੂੰ ਲਿਖਣਾ ਸਿੱਖ ਸਕਦੇ ਹੋ, ਫਿਰ ਉਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਹੈਗਾ ਬੋਲ ਕੇ ਇਹਨਾਂ ਦੀ ਪ੍ਰੈਕਟਿਸ ਕਰ ਸਕਦੇ। ਬੀ ਐਮ, ਬੀ ਐਮ ਐਲ, ਡੀ ਐਨ, ਟੀ ਐਮ, ਟੀ ਐਮ ਐਲ, ਠੀਕ ਹੈ, ਟੀ ਬੀ, ਡੀ ਐਮ, ਡੀ ਐਮ ਆਰ, ਜੇ ਐਮ, ਇਸ ਤਰ੍ਹਾਂ ਤੁਸੀਂ ਇਹਨਾਂ ਦੀ ਪ੍ਰੈਕਟਿਸ ਕਰ ਸਕਦੇ। ਨੈਕਸਟ ਜਿਹੜਾ ਹੈਗਾ ਚੈਪਟਰ ਵੋਵਲਸ, ਇੰਪੋਰਟੈਂਟ ਚੈਪਟਰ, ਵੈਰੀ ਮੱਚ ਇੰਪੋਰਟੈਂਟ। ਦੇਰ ਆਰ 12 ਵੋਵਲਸ ਇਨ ਪਿਟਮੈਨਸ ਸ਼ਾਰਟ ਹੈਂਡ, 6 ਲੌਂਗ ਵੋਵਲਸ ਐਂਡ 6 ਸ਼ਾਰਟ ਵੋਵਲਸ। ਟੋਟਲ ਜਿਹੜਾ ਹੈਗਾ ਇਹਦਾ ਕੁਐਸਚਨ ਤੁਹਾਡਾ ਐਗਜ਼ਾਮ ਵਿੱਚ ਆ ਸਕਦਾ ਵੀ ਟੋਟਲ ਕਿੰਨੇ ਵੋਵਲ ਜਿਹੜੇ ਹੈ ਤੁਸੀਂ ਯੂਜ਼ ਕਰਦੇ ਹੋ ਪਿਟਮੈਨ ਸ਼ਾਰਟ ਹੈਂਡ 'ਚ। ਟੋਟਲ 12 ਵੋਵਲਸ ਯੂਜ਼ ਕਰਦੇ ਹਾਂ ਅਸੀਂ ਪਿਟਮੈਨ ਸ਼ਾਰਟ ਹੈਂਡ, 6 ਆਰ ਲੌਂਗ ਵੋਵਲਸ ਐਂਡ 6 ਆਰ ਸ਼ਾਰਟ ਵੋਵਲਸ। ਲੌਂਗ ਵੋਵਲਸ ਕੀ ਹੁੰਦੇ ਨੇ? ਫਸਟ 3 ਲੌਂਗ ਵੋਵਲਸ ਆਰ ਰਿਪ੍ਰਜੈਂਟਿਡ ਬਾਈ ਏ ਹੈਵੀ ਡੋਟ ਐਂਡ ਨੈਕਸਟ 3 ਲੌਂਗ ਵੋਵਲਸ ਆਰ ਰਿਪ੍ਰਜੈਂਟਿਡ ਬਾਈ ਹੈਵੀ ਡੈਸ਼। ਲੌਂਗ ਵੋਵਲਸ ਮੀਨਸ ਜਿਹਨਾਂ ਦੀ ਲੰਬੀ ਸਾਊਂਡ ਹੈ ਤੇ ਉਹਨਾਂ ਨੂੰ ਫਸਟ 3 ਨੂੰ ਤੁਸੀਂ ਡੋਟ ਨਾਲ ਜਿਹੜਾ ਹੈਗਾ ਦਿਖਾਉਂਦੇ ਹੋ ਤੇ ਨੈਕਸਟ 3 ਜਿਹੜੇ ਹੈਗੇ ਲੌਂਗ ਵੋਵਲਸ ਨੂੰ ਹੈਵੀ ਡੈਸ਼ ਨਾਲ ਜਿਹੜਾ ਹੈ ਤੁਸੀਂ ਸ਼ੋਅ ਕਰਦੇ। ਜਿਵੇਂ ਮੈਂ ਤਾਂ ਮੇਨਲੀ ਜਿਹੜਾ ਤੁਹਾਨੂੰ ਇਹੀ ਜਿਹੜਾ ਡੋਟ ਵੋਵਲਸ ਐਂਡ ਡੈਸ਼ ਵੋਵਲਸ ਲੌਂਗ ਤੇ ਜਿਹੜਾ ਹੈਗਾ ਸ਼ਾਰਟ ਦੇ ਵਿੱਚ ਜ਼ਿਆਦਾ ਕਨਫਿਊਜ਼ ਹੋਣ ਦੀ ਕੋਈ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ, ਤੁਸੀਂ ਵੈਰੀ ਈਜ਼ੀ ਇਸਨੂੰ ਸਮਝ ਸਕਦੇ ਹੋ, ਕੋਈ ਐਸੀ ਗੱਲ ਨਹੀਂ ਹੈ। ਫੋਰ ਐਗਜ਼ਾਮਪਲ ਜਿਵੇਂ ਡੋਟ ਵੋਵਲਸ ਹੈਗੇ ਆ, ਜੇ ਤੁਸੀਂ ਜਸਟ ਇੰਨਾ ਹੀ ਯਾਦ ਰੱਖੋ ਆ, ਏ ਤੇ ਈ, ਆ ਫਸਟ ਪਲੇਸ ਤੇ, ਏ ਸੈਕਿੰਡ ਪਲੇਸ ਤੇ, ਈ ਥਰਡ ਪਲੇਸ। ਆ ਏ ਦੀਆਂ ਜਿਹੜੀਆਂ ਸ਼ਾਰਟ ਸਾਊਂਡਸ ਨੇ ਉਹ ਤੁਹਾਡੀਆਂ ਜਿਹੜੀਆਂ ਹੈਗੀਆਂ ਲਾਈਟ ਡੋਟਸ ਨਾਲ ਜਿਹੜੀਆਂ ਹੈਗੀਆਂ ਦਰਸਾ ਸਕਦੇ ਹੋ ਤੇ ਜਿਹੜੀਆਂ ਲੌਂਗ ਸਾਊਂਡਸ ਨੇ ਆ ਏ ਈ ਤੁਸੀਂ ਜਿਹੜੀਆਂ ਹੈਗੀਆਂ ਡਾਰਕ ਜਿਹੜਾ ਹੈਗਾ ਕਰਕੇ ਡੋਟਸ ਨੂੰ ਦਿਖਾ ਸਕਦੇ। ਬਟ ਯਾਦ ਰੱਖਣ ਲਈ ਤੁਸੀਂ ਆ ਏ ਈ ਵੀ ਯਾਦ ਰੱਖ ਲਓਗੇ ਤਾਂ ਡੋਟ ਵੋਵਲਸ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਕਰਨਗੇ, ਤੁਸੀਂ ਕਿਤੇ ਵੀ ਇਸਨੂੰ ਯੂਜ਼ ਕਰ ਸਕਦੇ। ਇਸ ਤਰ੍ਹਾਂ ਹੀ ਡੈਸ਼ ਵੋਵਲਸ ਹੈ, ਡੈਸ਼ ਵੋਵਲਸ ਦੇ ਵਿੱਚ ਵੀ ਜੇ ਤੁਸੀਂ ਲੌਂਗ ਸਾਊਂਡ ਨੂੰ ਫਸਟ ਪਲੇਸ ਤੇ ਮੰਨੋ ਤੇ ਸ਼ੋਰਟ ਸਾਊਂਡ ਨੂੰ ਛੋਟੇ ਓ ਨੂੰ, ਓ ਜਿਵੇਂ ਵੱਡਾ ਓ ਹੈਗਾ ਉਹਨੂੰ ਫਸਟ ਤੇ, ਦੈਨ ਸ਼ੋਰਟ ਸਾਊਂਡ ਨੂੰ ਸੈਕਿੰਡ ਪਲੇਸ ਤੇ, ਊ ਊ ਤਾਂ ਕਲੀਅਰ ਹੀ ਹੈ ਵੀ ਉਹ ਥਰਡ ਪਲੇਸ ਤੇ ਹੀ ਹੁੰਦਾ। ਤਾਂ ਇਹਨਾਂ ਨਾਲ ਇਸ ਤਰੀਕੇ ਨਾਲ ਤੁਸੀਂ ਇਸਨੂੰ ਵੈਰੀ ਈਜ਼ੀ ਜਿਹੜਾ ਪ੍ਰੈਕਟੀਕਲ ਦੇ ਵਿੱਚ ਯਾਦ ਰੱਖ ਸਕਦੇ ਹੋ। ਦ ਲੌਂਗ ਵੋਵਲਸ ਮੇ ਬੀ ਰਿਮੈਂਬਰਡ ਬਾਈ ਰਿਪੀਟਿੰਗ ਦ ਸੈਂਟੈਂਸ ਪਾ ਮੇ ਵੀ ਆਲ ਗੋ ਟੂ। ਤਾਂ ਇਸ ਸੈਂਟੈਂਸ ਨਾਲ ਤੁਸੀਂ ਜਿਹੜਾ ਹੈਗਾ ਲੌਂਗ ਵੋਵਲਸ ਨੂੰ ਯਾਦ ਰੱਖ ਸਕਦੇ ਹੋ, ਪਾ ਮੇ ਵੀ ਆਲ ਗੋ ਟੂ। ਅੱਗੇ ਹੈ ਸ਼ਾਰਟ ਵੋਵਲਸ। ਫਸਟ 3 ਸ਼ਾਰਟ ਵੋਵਲਸ ਆਰ ਰੀਪ੍ਰਜੈਂਟਿਡ
by a light dot, and next three by a light dash. The first three jada hai ga light dot paake tusi jada hai ga inhan nu represent karde ho. The next three jada hai ga hai light dash na jada represent karde kite jande ne. The short vowels may be remembered by repeating the sentence that pen is not much good. देखो इन्हां विच सारियां साउंड्स तुहानूं शॉर्ट साउंड्स सुनाई भी दिंदियां ने इस सेंटेंस विच दैट पेन इज नॉट मच गुड. ये सेंटेंस ही बहुत अच्छे ने जिन्हां नाल असीं सारे वोवल्स नूं रिमेंबर रख सकते. अगे मेन जिहड़ा हैगा शॉर्ट हैंड दे विच जिवें इन प्रैक्टिकल जिहड़ा हैगा सानूं इहदी जरूरत पैंदी है. पोजिशनज जिहड़ियां हैगियां बहुत इंपोर्टेंट रोल है पोजिशनज दा. सेम आउटलाइन नूं तुसीं जे पोजिशन टू ते या थ्री ते जे चेंज हो गई तां उहदे मायने जिहड़े हैगे आ चेंज हो जांदे ने. उह वर्ड दा मीनिंग जिहड़ा है चेंज हो जांदा. तां थ्री जिहड़ियां प्लेसिस असीं यूज करदे हां इहदे विच फस्ट सैकेंड थर्ड देखो लगा के इत्थे दिखाईआं होईआं ने कंसोनेंट्स दे उपर. ते जदों भी फस्ट प्लेस ते तुसीं वोवल्स लगांदे हो फॉर एग्जाम्पल डॉट वॉवल्स आ दे फस्ट प्लेस ते लगदे ने ते डैश वॉवल्स वड्डे ओ दी साउंड जिहड़ी हैगी है फस्ट प्लेस ते लगदी है तां उहदे नाल की हुंदा जदों फस्ट प्लेस ते असीं वॉवल लगाने आ तां आउटलाइन नूं जिहड़ा हैगा असीं अबव द लाइन शुरू करदे हां. इस तों बाद है सैकेंड प्लेस. सैकेंड प्लेस ते जदों असीं वॉवल्स लगांदे आ ए दा वॉवल जिवें डॉट वॉवल ए दी साउंड लई यूज करदे आ ते छोटे ओ दी साउंड जिहड़ी हैगी आ ओ असीं सैकेंड प्लेस ते यूज करदे आ तां फिर इस नूं जिहड़ा है असीं जिहड़ा है ऑन द लाइन यूज करदे आ. लाइन नाल जिहड़ा हैगा टच करना जरूरी हो ते इस तरह ही जदों थर्ड प्लेस दे वॉवल यूज किते जांदे ने ई दा वॉवल हो गया जिवें या ऊ दा वॉवल हो गया डॉट विच ई दा हो गया डैश विच ऊ दा हो गया तां जिहड़ा हैगा थ्रू द लाइन जिहड़ा हैगा सानूं आउटलाइन लिखनी जरूरी हो जाती है. जे ये तुसी पोजिशन उपर नीचे कर दो तो थोड़े वर्ड्स जिहड़े हैगे आ चेंज हो सकते हैं तो उन्होंने मायने भी चेंज हो सकते. साउंड्स चेंज हो गई तो नैचुरली फिर जिहड़ा हैगा वर्ड्स भी चेंज हो जाए. अगे है प्रोसीडिंग वोवल साइंस. प्रोसीडिंग वोवल्स देखो वोवल जिहड़े हैगे अगे ते पिछे दोनों जगह ते असी यूज करदे हां. एब हो गया एड हो गया एच हो गया एज हो गया ऑफ हो गया. ये देखो प्रोसीडिंग वोवल्स है. आवाज जदों पहला जदों सानूं आवाज सुनाई दिंदी है तां असी वोवल जिहड़ा हैगा इन्हां नूं प्रोसीडिंग वोवल्स कहा जांदा ते पहला ही वोवल्स लगाए जांदे कंसोनेंट्स. Oath, egg, egg, aim, in, or, ठीक है. इस तो बाद जिहड़ा है आउटलाइन तुसी देख सकते हो फॉलोइंग जो वॉवल्स बाद विच जिहड़ी हैगी साउंड दिंदे ने तां इन्हां दी जिहड़ी है पोजिशन जिहड़ी है बाद विच लगाई जांदी है. देखो लो लो दे विच साउंड जिहड़ी हैगी कंसोनेंट तो बाद सानूं सुनाई दे रही है तां असीं इनू बाद विच जिहड़ा है कंसोनेंट तो बाद असी जिहड़ा है इसनू लगा. लो रो सारियां साउंड्स तुहानू बाद दे विच सुनाई दे रहियां ने. वो ई बो डे देखो डी कंसोनेंट आ गया इस तो बाद ए असी लगा दित्ती है. नैक्सट है गए फो दे ठीक है के गे मो नी बाद विच साउंड जिहड़ियां हैगियां असी कंसोनेंट्स तो बाद लगाने. ਇੱਥੇ ਵੀ ਜਿਹੜਾ ਹੈਗਾ ਦੇਖੋ ਸਮਝਾਇਆ ਗਿਆ ਲਾਈਟ ਡੋਟਸ ਕਿਵੇਂ ਅਸੀਂ ਯੂਜ ਕਰਦੇ ਹਾਂ. ਐ ਦੀ ਲਾਈਟ ਲਾਈਟ ਸਾਊਂਡ ਹੁਣ ਤੁਸੀਂ ਮੈਂ ਤੁਹਾਨੂੰ ਆ ਏ ਈ ਜਿਹੜਾ ਹੈਗਾ ਦੱਸਿਆ ਸੀਗਾ ਤਾਂ ਸ਼ੋਰਟ ਇਹਦੇ ਵਿੱਚ ਜਿਹੜਾ ਹੈਗਾ ਐ ਦੀ ਸਾਊਂਡ ਆ ਦੀ ਸ਼ੋਰਟ ਫਾਰਮ ਕੀ ਹੈ ਐ. ਇੱਥੇ ਦੇਖੋ ਦਿਖਾਈ ਗਈ ਹੈ ਐ ਬੈਟ ਤੇ ਨੈਕਸਟ ਜਿਹੜਾ ਹੈਗਾ ਸੈਕਿੰਡ ਪਲੇਸ ਦਿਖਾਈ ਗਈ ਹੈ ਬੈਟ. ਥਰਡ ਪਲੇਸ ਦਿਖਾਈ ਗਈ ਹੈ ਬਿਟ ਤੇ ਹੈਵੀ ਡੋਟਸ ਹੈਗੀਆਂ ਨੇ ਬਾਲ ਬਾਲ ਹੋ ਗਈ ਬੇਟ ਹੋ ਗਈ ਬੀਟ ਹੋ ਗਈ
देखो साउंड्स दे विच क्लियर थोनू इत्थे दिख रहियां ने आ ए ई आ जिहड़ी हैगी है सेकंड ते तुसी हैवी डॉट्स देख सकदे हो आ ए ई दीआं क्लियर साउंड्स ने ते शॉर्ट साउंड्स किहड़ियां ने छोटा ए हो गया ठीक है ए दी छोटी साउंड होगी ते ई दी छोटी साउंड किवें रिप्रेजेंट करना है थोनू इत्थे दिखाया गया ज्यादातर जिहड़ा हैगा छोटी साउंड दे विच थोनू स्पेलिंग्स दे विच ई नजर आंदा है जिवें बैठ विच नजर आ रहा है वो जिहड़े हैगे ज्यादातर जिहड़े आ साडे सेकंड प्लेस ते यूज हुंदे ने ते वड्डी जिहड़ा हैगा वड्डी ए दी आवाज जिहड़ी है क्लीयर ही हुंदी है जिवें वेट दे विच होगी इस तों बाद हैगी है लाइट डैशी देखो लिखा गया है बॉग बग ते बुक लाइट डैश दी साउंड है लाइट ओ बग हो गया बुक हो गया इत्थे ऊ दी साउंड होगी हैवी डैशिज दे विच ओ दी लंबी वड्डी साउंड जिहड़ी हैगी है लॉ बोट बूट ये जिहड़ी हैगियां हैवी साउंड याद रखने लई तुसीं छे भी याद रखोगे ਤਾਂ ਤੁਹਾਡਾ ਕੰਮ ਚੱਲ ਸਕਦਾ ਹੈ ਉਸ ਤੋਂ ਬਾਅਦ ਉਹਨਾਂ ਨੂੰ ਤਾਂ ਅੱਗੇ ਜਿਹੜਾ ਹੈਗਾ ਸ਼ਾਰਟ ਸਾਊਂਡਸ ਨੂੰ ਆਟੋਮੈਟਿਕਲੀ ਛੇ ਜਿਹੜੀਆਂ ਦੂਜੀਆਂ ਯਾਦ ਰਹਿ ਸਕਦੀਆਂ ਨੇ ਕੋਈ ਇੰਨੀ ਮੁਸ਼ਕਿਲ ਗੱਲ ਹੈ ਇਗਜ਼ਾਮਪਲਸ ਦੇਖੋ ਇੱਥੇ ਹੋਰ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ ਨੇ ਜਿਹੜੀਆਂ ਪਾਮ ਬਾਮ ਫਾਮ ਪੇਡ ਪੇਲ ਵੇਕ ਟੀ ਡੀ ਜੀ ਇਹ ਜਿਹੜੀਆਂ ਹੈਗੀਆਂ ਸਾਡੀਆਂ ਵੋਵਲਸ ਡੋਟ ਵੋਵਲਸ ਦੇ ਐਗਜ਼ਾਮਪਲਸ ਹੋ ਗਈਆਂ ਅੱਗੇ ਓ ਦੀਆਂ ਹੋ ਗਈਆਂ ਪੌਲ ਟੋਲ ਚੌਕ ਡੋਰ ਡੋਮ ਸ਼ੋਰ ਸ਼ੂ ਲੂ ਵੂ ਠੀਕ ਹੈ ਇਹ ਸਾਡੀਆਂ ਡੈਸ਼ਿਜ਼ ਦੀਆਂ ਐਗਜ਼ਾਮਪਲਸ ਹੋ ਗਈਆਂ ਹੋਰ ਅੱਗੇ ਸ਼ਾਰਟ ਸਾਊਂਡਸ ਦੀਆਂ ਐਗਜ਼ਾਮਪਲਸ ਹੋਰ ਤੁਹਾਨੂੰ ਨਜ਼ਰ ਆ ਰਹੀਆਂ ਨੇ ਪੈਕ ਬੈਕ ਕੈਪ ਤੇ ਨੈਕਸਟ ਜਿਹੜਾ ਹੈ ਡੈਲ ਚੈੱਕ ਰੈਡ ਚਿਲ ਕਿਲ ਮਿਲ ਜਿਹੜੀਆਂ ਤੁਹਾਨੂੰ ਸਾਊਂਡਸ ਨਜ਼ਰ ਆ ਰਹੀਆਂ ਟੁੱਕ ਸ਼ੁੱਕ ਬੁੱਕ ਠੀਕ ਹੈ ਉਸ ਤੋਂ ਬਾਅਦ ਸਾਡਾ ਚੈਪਟਰ ਆ ਜਾਂਦਾ ਹੈ ਡਿਪਥੋਂਗਸ ਦਾ ਇੰਪੋਰਟੈਂਟ ਚੈਪਟਰ ਵੋਵਲਸ ਦੇ ਵਿੱਚ ਸਿੰਗਲ ਸਿੰਗਲ ਜਿਹੜੀ ਹੈ ਸਾਊਂਡ ਹੁੰਦੀ ਹੈ ਵੋਵਲ ਦੀ ਡਿਪਥੋਂਗਸ ਦੇ ਵਿੱਚ ਟੂ ਵੋਵਲ ਸਾਊਂਡਸ ਇਨ ਵਨ ਸਿਲੇਬਲ ਇਹ ਡਿਪਥੋਂਗ ਇਜ਼ ਏ ਯੂਨੀਅਨ ਆਫ ਟੂ ਵੋਵਲ ਸਾਊਂਡਸ ਇਨ ਵਨ ਸਿਲੇਬਲ ਪ੍ਰੋਫੈਸਰ ਸਕੀਟ ਦੇਖੋ ਪ੍ਰੋਫੈਸਰ ਸਕੀਟ ਨੇ ਡਿਫਾਈਨ ਕੀਤਾ ਹੈ ਵੀ ਡਿਪਥੋਂਗ ਦੀਆਂ ਜਿਹੜੇ ਡਿਪਥੋਂਗ ਨੂੰ ਟੂ ਵੋਵਲ ਸਾਊਂਡਸ ਇਨ ਵਨ ਸਿਲੇਬਲ ਉਸਨੂੰ ਜਿਹੜਾ ਡਿਪਥੋਂਗ ਕਿਹਾ ਹੈ ਤੇ ਡਿਪਥੋਂਗ ਕਿੰਨੇ ਹੁੰਦੇ ਨੇ ਇਹ ਕੁਐਸਚਨ ਐਗਜ਼ਾਮ ਵਿੱਚ ਆ ਸਕਦਾ ਹੈ ਕਿੰਨੇ ਹੁੰਦੇ ਨੇ ਡਿਪਥੋਂਗ ਦੇਰ ਆਰ ਫੋਰ ਕਾਮਨ ਡਿਪਥੋਂਗਸ ਜਿਹੜੇ ਯੂਜ਼ਡ ਇਨ ਪਿਟਵਿਨ ਸ਼ੋਰਟ ਹੈਂਡ ਕਿਹੜੇ ਕਿਹੜੇ ਨੇ ਇਹ ਆਈ ਆਓ ਓਏ ਈਊ ਇਹਨਾਂ ਨੂੰ ਯਾਦ ਰੱਖਿਆ ਜਾ ਸਕਦਾ ਹੈ ਬਾਏ ਰਿਪੀਟਿੰਗ ਦਾ ਸੈਂਟੈਂਸ I now enjoy music. I देखो I आ गया now आ गया enjoy music. इस तरह जिहड़ा हैगा इन्हां नूं डिपथोंग्स नूं जिहड़ा हैगा तुसीं वेरी ईजी याद रख सकते हो चार ही डिपथोंग ने इन्हां दे नंबर बारे जिहड़ा हैगा तुहानूं MCQ दे विच क्वेश्चन पूछा जा सकदा दे आर रिप्रजेंटिड एज फॉलोज I ਆਓ ਓਏ ਈਯੂ ਦੇਖੋ ਆਈ ਤੇ ਓਏ ਜਿਹੜੇ ਹੈਗੇ ਆ ਫਸਟ ਪਲੇਸ ਤੇ ਪਾਏ ਜਾਂਦੇ ਨੇ ਤੇ ਆਓ ਤੇ ਈਯੂ ਜਿਹੜੇ ਹੈਗੇ ਨੇ ਥਰਡ ਪਲੇਸ ਤੇ ਜਿਹੜੇ ਹੈ ਪਾਏ ਜਾਂਦੇ ਦ ਸਾਈਨਸ ਫੋਰ ਆਈ ਐਂਡ ਓਏ ਆਰ ਰਿਟਨ ਇਨ ਦਾ ਫਸਟ ਪਲੇਸ ਦ ਸਾਈਨਸ ਫੋਰ ਆਓ ਐਂਡ ਈਯੂ ਆਰ ਰਿਟਨ ਇਨ ਦਾ ਥਰਡ ਪਲੇਸ ਐਗਜ਼ਾਮਪਲਸ ਤੁਹਾਡੇ ਸਾਹਮਣੇ ਨੇ ਡਿਪਥੋਂਗਸ ਦੀਆਂ ਟਾਈਮ ਦੇਖੋ ਟੀ ਦੇ ਨਾਲ ਆਈ ਲਗਾਇਆ ਗਿਆ ਅੱਗੇ ਐਮ ਪਾਇਆ ਗਿਆ ਅੱਗੇ ਹੈ ਟੋਇਲ ਟੀ ਤੇ ਐਲ ਓਏ ਦਾ ਜਿਹੜਾ ਹੈਗਾ ਸਾਈਨ ਯੂਜ ਕੀਤਾ ਫਸਟ ਪਲੇਸ ਦੇ
ਜਿਹੜੇ ਹੈਗੇ ਡਿਪਥੋਂਗ ਯੂਜ਼ ਕੀਤੇ ਆ ਆਈ ਤੇ ਓਈ। ਹੁਣ ਥਰਡ ਪਲੇਸ ਦੇ ਜਿਹੜੇ ਹੈਗੇ ਤੁਹਾਨੂੰ ਦਿਖਾਏ ਗਏ ਹੈ ਕਾਊਡ ਡਿਊਟੀ ਮਿਊਲ, ਇਹ ਜਿਹੜੇ ਹੈਗੇ ਆ ਥਰਡ ਪਲੇਸ ਦੇ ਡਿਪਥੋਂਗ ਇੱਥੇ ਸ਼ੋਅ ਕੀਤੇ ਗਏ ਹੈ। ਤੁਹਾਡੀ ਬੁੱਕ ਵਿੱਚ ਵੀ ਵੈਰੀ ਈਜ਼ੀ ਤੁਸੀਂ ਦੇਖ ਸਕਦੇ ਹੋ, ਚੈਪਟਰ ਵਿੱਚ ਸਾਰੇ ਜਿਹੜੇ ਆ ਸ਼ੋਅ ਕੀਤੇ ਹੋਏ ਆ। ਫਸਟ ਪਲੇਸ ਡਿਪਥੋਂਗਸ ਦੀਆਂ ਕੁਛ ਹੋਰ ਐਗਜ਼ਾਮਪਲਸ ਤੁਹਾਡੇ ਸਾਹਮਣੇ ਨੇ, ਦੇਖੋ ਪਾਈ ਟਾਈ ਚਾਈਨਾ ਲਾਈ ਰਾਈ ਮਾਈ ਨਾਈਸ। ਦੇਖੋ ਆਈ ਜਿਹੜਾ ਹੈਗਾ ਫਸਟ ਪਲੇਸ ਦਾ ਹੈ, ਇਸ ਕਰਕੇ ਹੀ ਇਹਨਾਂ ਨੂੰ ਜਿਹੜਾ ਹੈ ਆਊਟਲਾਈਨਸ ਨੂੰ ਅਸੀਂ ਅਬਵ ਦਾ ਲਾਈਨ ਜਿਹੜਾ ਹੈ ਰੱਖਿਆ। ਇਸ ਤੋਂ ਬਾਅਦ ਹੈਗੇ ਨੇ ਪੋਇਸ ਟੋਏ ਜੋਏ ਕੋਏ ਓਇਲ ਮੋਇਸਟ ਨੋਇਸ ਵਾਇਬਲ ਵੋਇਸ ਹੋਇਸਟ। ਠੀਕ ਹੈ, ਇੱਥੇ ਜਿਹੜਾ ਹੈਗਾ ਓਏ ਨੂੰ ਜਿਹੜਾ ਹੈਗਾ ਸ਼ੋਅ ਕੀਤਾ ਗਿਆ, ਇਹ ਵੀ ਫਸਟ ਪਲੇਸ ਦਾ ਜਿਹੜਾ ਹੈਗਾ ਡਿਫੋਂਗ ਹੈ। ਤਾਂ ਸੋ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਵੀ ਇਹ ਜਿਹੜਾ ਹੈ ਅਬਵ ਦਾ ਲਾਈਨ ਆਊਟਲਾਈਨ ਜਿਹੜੀ ਹੈਗੀ ਹੈ ਲਿਖੀ। ਥਰਡ ਪਲੇਸ ਦੇ ਡਿਫੋਂਗਸ ਦੇਖ ਸਕਦੇ ਹੋ ਤੁਸੀਂ, ਥਰੂ ਦਾ ਲਾਈਨ ਲਿਖੇ ਗਏ ਹੈ ਆਊਟ ਆਊਚ ਜਾਊਸਟ ਕਾਉ ਮਾਊਥ ਨਾਊਨ ਫਾਊਂਡ ਸ਼ਾਊਟ ਲਾਊਡ ਹਾਉ। ਇਹ ਜਿਹੜੇ ਹੈਗੇ ਥਰਡ ਪਲੇਸ ਦੇ ਜਿਹੜੇ ਆ ਡਿਫੋਂਗਸ ਹੈਗੇ ਹੈ, ਇਹ ਤੁਹਾਨੂੰ ਜਿਹੜਾ ਹੈਗਾ ਥਰੂ ਦਾ ਲਾਈਨ ਜਿਹੜੀ ਇਹਨਾਂ ਦੀ ਆਊਟਲਾਈਨ ਲਿਖਣੀ ਜ਼ਰੂਰ। ਪਿਊਮਾ ਟਿਊਨ ਟਿਊਨਾ ਟਿਊਬ ਕਿਊਬ ਸੁਟੇਬਲ ਫਿਊਮ ਮਿਊਜ਼ਿਕ ਹਿਊਮ ਯੂ। ਠੀਕ ਹੈ, ਥਰਡ ਪਲੇਸ ਤੇ ਜਿਹੜੇ ਹੈਗੇ ਹੈ ਇਹ ਡਿਫੋਂਗ ਲਿਖੇ ਗਏ। ਅੱਗੇ ਜਿਹੜਾ ਹੈਗਾ ਇੰਪੋਰਟੈਂਸ ਜਿਹੜੀ ਹੈਗੀ ਇਹਨਾਂ ਦੀ ਜੁਆਇੰਟ ਡਿਪਥੋਂਗਸ ਦੀ ਹੈ ਵੀ ਜੁਆਇਨਿੰਗ ਜਿਹੜੀ ਹੈਗੀ ਡਿਪਥੋਂਗਸ ਦੀ ਕੀਤੀ ਜਾਂਦੀ ਹੈ। ਜਿਹੜੇ ਫਸਟ ਪਲੇਸ ਦੇ ਡਿਪਥੋਂਗਸ ਹੈਗੇ ਹੈ ਜੇ ਉਹ ਸਟਾਰਟਿੰਗ ਵਿੱਚ ਆ ਜਾਣ, ਸ਼ੁਰੂ ਵਿੱਚ ਉਹਨਾਂ ਦੀ ਸਾਊਂਡ ਆ ਜਾਏ ਤਾਂ ਉਹਨਾਂ ਨੂੰ ਜੁਆਇਨਿੰਗ ਕਰਕੇ ਲਿਖਦਾ ਹੈ। ਦੀ ਡਿਪਥੋਂਗ ਸਾਈਨਸ ਮੇ ਬੀ ਜੁਆਇੰਟ ਟੂ ਦਾ ਕੰਸੋਨੈਂਟ ਇਨ ਮੈਨੀ ਵਰਡਸ ਦਸ ਆਈਟਮ ਆਈਟਮ ਚ ਤੁਸੀਂ ਦੇਖ ਸਕਦੇ ਹੋ ਆਈ ਤੋਂ ਜਿਹੜੀ ਹੈਗੀ ਸਾਊਂਡ ਸਟਾਰਟ ਹੋ ਰਹੀ ਹੈ ਤਾਂ ਅਸੀਂ ਆਈ ਤੋਂ ਇਸਨੂੰ ਜਿਹੜਾ ਹੈਗਾ ਲਿਖਣਾ ਸ਼ੁਰੂ। ਅੱਗੇ ਹੈ ਆਈਡਲ ਆਈ ਐਮ ਓਇਲ ਨਾਓ ਨੈਕਸਟ। ਇਹਦੇ ਵਿੱਚ ਆ ਗਿਆ ਜਿਹੜਾ ਕੁਸਚਨ ਤੁਹਾਨੂੰ ਐਮਸੀਕਿਊ ਦੇ ਰੂਪ ਵਿੱਚ ਆ ਸਕਦਾ ਹੈ ਟ੍ਰਾਈਫੋਨਸ। ਹੁਣ ਜਿਹੜੇ ਵੋਵਲ ਸੀਗੇ ਉਹਨਾਂ ਵਿੱਚ ਸਿੰਗਲ ਸਾਊਂਡ ਸੀ, ਡਿਪਥੋਂਗਸ ਜਿਹੜੇ ਹੁੰਦੇ ਨੇ ਉਹਨਾਂ ਵਿੱਚ ਤੁਹਾਨੂੰ ਦੱਸਿਆ ਵੀ ਦੋ ਸਾਊਂਡ ਜਦੋਂ ਇਕੱਠੀਆਂ ਹੋ ਜਾਂਦੀਆਂ ਨੇ ਉਹਨਾਂ ਨੂੰ ਡਿਪਥੋਂਗਸ ਕਹਿ ਦਿੰਦੇ ਆ ਵੋਵਲਸ ਦੀਆਂ। ਤੇ ਟ੍ਰਾਈਫੋਨਸ ਦਾ ਕੀ ਮੀਨਿੰਗ ਹੈ, ਟ੍ਰਾਈਫੋਨਸ ਦੇ ਵਿੱਚ ਥ੍ਰੀ ਵੋਵਲ ਸਾਊਂਡਸ ਇਕੱਠੀਆਂ ਹੋ ਜਾਂਦੀਆਂ ਨੇ, ਇਸ ਕਰਕੇ ਡਿਪਥੋਂਗ ਦੇ ਨਾਲ ਇੱਕ ਹੋਰ ਵੋਵਲ ਜੇ ਆ ਜਾਏ ਤਾਂ ਅਸੀਂ ਡਿਪਥੋਂਗ ਨੂੰ ਡਿਪਥੋਂਗ ਨਾਲ ਇੱਕ ਟਿਕ ਯੂਜ਼ ਕਰਦੇ ਹਾਂ ਜਿਸ ਨੂੰ ਟ੍ਰਾਈਫੋਨ ਕਿਹਾ ਜਾਂਦਾ। ਮੀਨਸ ਵੀ ਇੱਕ ਤਰ੍ਹਾਂ ਦੇ ਟ੍ਰਾਈਫੋਨ ਦੇ ਵਿੱਚ ਥ੍ਰੀ ਵੋਵਲਸ ਲਾਈਕ ਆ ਇਹ ਸਮਾਲ ਟਿਕ ਅਟੈਚਡ ਟੂ ਏ ਡਿਪਥੋਂਗ ਸਾਈਨ ਰਿਪ੍ਰਜੈਂਟਸ ਐਨੀ ਵੋਵਲ ਇਮੀਜੀਏਟਲੀ ਫੋਲੋਇੰਗ। ਦੇਖ ਸਕਦੇ ਹੋ ਡਿਪਥੋਂਗ ਡਾਇਰੀ ਲੋਇਲ ਟੋਵਲ ਅਟੈਨੂਏਟ ਫਿਊਅਰ ਐਨਿਊਟੀ ਰਾਇਟ ਇੰਜਨਸ। ਦੀਜ ਸਾਈਨਸ ਆਰ ਕਾਲਡ ਟ੍ਰਾਈਫੋਨਸ ਬਿਕੋਜ਼ ਦੇ ਰੀਪ੍ਰਜੈਂਟ ਥ੍ਰੀ ਵੋਵਲਸ ਇਨ ਵਨ ਸਾਈਨ। ਟ੍ਰਾਈਫੋਨਸ ਤੋਂ ਬਸ ਮੀਨਿੰਗ ਹੀ ਤੁਸੀਂ ਇਹੀ ਜਿਹੜਾ ਮਾਇੰਡ ਦੇ ਵਿੱਚ ਤੁਸੀਂ ਆਪਣੇ ਰੱਖਣਾ ਵੀ ਥ੍ਰੀ ਵੋਵਲ ਸਾਈਨ ਜਿਹੜੀਆਂ ਸਾਊਂਡਸ ਇਹਦੇ ਵਿੱਚ ਹੁੰਦੀਆਂ ਨੇ। ਤੇ ਡਿਪਥੋਂਗ ਦੇ ਵਿੱਚ ਜੇਕਰ ਇੱਕ ਹੋਰ ਵੋਵਲ ਆ ਜਾਏ ਤਾਂ ਉਸਨੂੰ ਇੱਕ ਟਿਕ ਦੇ ਨਾਲ ਜਿਹੜਾ ਹੈਗਾ ਲਿਖ ਦੇ। ਐਗਜ਼ਾਮਪਲਸ ਤੁਹਾਨੂੰ ਇੱਥੇ ਹੋਰ ਦੇਖਣ ਨੂੰ ਮਿਲ ਰਹੀਆਂ ਨੇ ਡਿਪਥੋਂਗਸ ਦੀਆਂ। ਦੇਖੋ ਪੀ ਨੂੰ ਆਈ ਲਗਾਇਆ ਗਿਆ ਪਾਈ ਪਾਇਲ
पायरेसी, ठीक है, डाई, डायल, डाइक, शाई, शायर। ते ओए दी एग्जांपल्स है गया बॉय, बॉयलिंग, बॉयलर, ब्योयंट, ब्योयंटली, टॉयल, टॉयलर। ते आओ दी एग्जांपल्स बाओ, वाओ, काउच, आउटला, काउंटी, माउथ, लाउंज, टॉवल। ते ईयू दी एग्जांपल्स थानू देखने को मिल रही हैं ने प्यू, प्यूनी, ड्यू, एंड्यू, ब्यूटी, ब्यूरो, ट्यूब, ट्यूबिंग, ड्यूक, ड्यू। हम अगे जॉइनिंग दियां है गियां देखो आइडल, आई दी साउंड पहला आ गई सो इसनू नाल जोड़ दिता गया, आइडलिंग, आइडलर, आईसी, आयरिश, आयरनी, आईवी, आईवरी। ओए नू नाल जोड़ा गया, ओए, ओएल, ओएल्ड, नाउ, न्यू, रेन्यूअल, डेनाई, डेनायल, वैल्यू, वैल्यू। अगे कुछ पॉइंट्स जिहड़े हुण आपां चैप्टर जिहड़े आ तीन चैप्टर आपां डिस्कस किते आ, कंसोनेंट्स हो गए, स्टेनोग्राफी हो गई, कंसोनेंट्स हो गए, वोवल्स एंड डिफथोंग्स हो गए। इन्हां दे कुछ पॉइंट्स तो थोनू याद रखने की जरूरत है जिन्हां विचों एमसीक्यू थोड़े बन के पेपर विच आ सकदे। मोस्ट पॉपुलर सिस्टम ऑफ शॉर्ट हैंड राइटिंग इज पिटमैनस शॉर्ट हैंड, ठीक है, पिटमैन शॉर्ट हैंड जिहड़ा हैगा मोस्ट पॉपुलर सिस्टम हैगा शॉर्ट हैंड राइटिंग दा। बेसिस ऑफ पिटमैनस शॉर्ट हैंड इज साउंड्स, बेसिस की है इहदा, साउंड्स नूं असीं जिहड़ा हैगा लिखदे हां, ठीक है। इन्हां विचों ही पॉइंट्स टू रिमैंबर जो थोड़े क्वेश्चंस जरूर बन के तुहानूं फाइनल एग्जाम विच दिख सकदे ने, सो इन्हां नूं जरा ध्यान नाल तुसीं सुनना देखना है। लेंथ ऑफ ए स्ट्रोक इज 1/6 ऑफ एन इंच, इहदियां ऑप्शंस तुहानूं देखण नूं होर मिल सकदियां ने वी किन्नी जिहड़ी लेंथ होनी चाहीदी है स्ट्रोक दी, 1/6 ऑफ एन इंच। देयर इज 26 कंसोनेंट स्ट्रोक्स इन पिटमैन शॉर्ट हैंड, पिटमैन शॉर्ट हैंड विच 26 कंसोनेंट्स जिहड़े है यूज किए जाते हैं साढ़े। There are 24 consonant sounds used in Pitman shorthand. There are 26 consonants ne, but sounds kinniyan ne? Sounds jehdiyan hegiyan 24 ne. The first 8 consonants represented by state stocks are called explodents. The next 8 consonants represented by upright or sloping curves are called continuants. State stocks ta ho ge PB, TD, KG tak ho ge, jime agge continuants jime main pehla dasse FB to start honge. Nasals are represented by horizontal curves. Others are classified as liquids, pulsants and aspirate. Agge ki yaad rakhna hai ga, thick stalks never written upward. Thick stalks hai jede upward de vich nahi likhe jande. There are 12 vowels used in Pitman shorthand. Vowels bare puchha ja sakda hai tonu MCQ de vich vi kinne vowels jede hai tusi Pitman shorthand ch use karde ho. 12 vowels use karte hain total. 6 long represented by dark dot and dash. 6 short represented by light dot and dash. There are 4 diphthongs used in Pitman shorthand. Diphthongs kinne use kite jande hain? 4 diphthongs jehde hai Pitman shorthand vich use kite jande hain. ते ट्राईफोन लई जिहड़ा हैगा सिंगल साइन यूज किया जाता है, उहदे विच 3 वोवल साउंड्स हुंदियां ने, डिपथोंग विच 2 वोवल साउंड्स जिहड़ियां हुंदियां ने। इहदे नाल ही अपना जिहड़ा हैगा लैक्चर इत्थे खत्म हुंदा है। तुसीं जे कोई क्वेश्चन हैगा तां तुसीं मैनूं पुछ सकदे हो।
अपना अनम्यूट करके कोई भी क्वेश्चन जो तुम इस संबंध में पूछना चाहते हो ता मैं पूछ सकते हो। हेलो हाँ जी, कोई क्वेश्चन जिहड़ा हैगा तुहाडा कंसोनेंट्स दा होवे या वोवल्स दा होवे डिफोंग्स दा होवे। हेलो। हाँ जी, हाँ जी, सर, जो आपने डिप्थोंग्स के बारे में बताया उसमें आपने कुछ एग्जांपल्स बताई थी, जैसे आई नाउ एंजॉय म्यूजिक, उसमें जैसे आपने बताया था कि ओ आई ओ डब्ल्यू, उसमें एंजॉय में मतलब जो इकट्ठा जो यूज किए गए हैं वोवल, तो मुझे वो चीज समझ नहीं आई, तो वो इकट्ठे जो यूज नहीं हो रहे हैं वहां पे वोवल्स, एंजॉय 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 जब आप बोलोगे जे जे एंजॉय, ओके, की साउंड आ रही है उसमें, जैसे आप जॉय लिखोगे वैसे ही एंजॉय है, ठीक है, स्टार्टिंग में नहीं है, स्टार्टिंग में नहीं है, जॉय जॉय पे आप प्रेस करिए ना, मींस बोलने पे अगर वो आवाज आ रही है तो हमने उस पे कंसंट्रेट करना है, उसको बोल के देखना है, साउंड राइटिंग है ना ये सारे, साउंड राइटिंग है, तो आपने साउंड पे कंसंट्रेट करना है, ठीक है। जैसे जॉय है पर आप जे के साथ ओए का जो है डिप्थोंग जो है डाल सकती हो, एंजॉय में एन तो स्टार्टिंग हो गया, तो जॉय उसके बाद आ रहा है तो जे में ओए आप डाल सकते, ठीक है, ठीक है सर, ठीक है सर, थैंक यू। एनीवन, एनी क्वेश्चन? बोलिए, कोई भी किसी की कोई क्वेरी हो तो पूछ सकते हैं। राजन शर्मा क्या कह रहे हैं ये? अनम्यूट करके अपना क्वेश्चन आप पूछ सकते हो, कोई भी, ये जो डिस्कशन की है ये आपके ज्यादातर जो है फाइनल एग्जाम में जो क्वेश्चन बन के जो है आएंगे इसके एमसीक्यूज। ओके सर, हाँ जी, कोई क्वेश्चन पूछना चाहते हैं तो पूछ सकते हैं। सर, ये जो एनुअल एग्जाम होगा उसमें कौन कौन से सब्जेक्ट्स को इंक्लूड करता है आपका लेक्चर? सॉरी, मैंने फर्स्ट टाइम लेक्चर लगाया आपका, तो मुझे ज्यादा अभी क्लियर नहीं है। थ्योरी में? हाँ जी, थ्योरी में जो है ना आपका, एक तो शॉर्ट हैंड थ्योरी जो है, ये बुक जो है आपकी पिटमैन शॉर्ट हैंड वाली, इसमें से क्वेश्चन आपको पूछे जाएंगे, और कंप्यूटर से रिलेटेड एमएस ऑफिस, एमएस वर्ड, एमएस एक्सेल, पीपीटी, एमसीक्यू आपसे पूछे जाएंगे, ठीक है। और सेकंड सेम का जो सिलेबस था, जैसे ऑफिस के क्वेश्चन, ऑफिस में हमारे चैप्टर है ना कुछ, ऑफिस के क्वेश्चन आपसे पूछे जाएंगे, जैसे डायरी डिस्पैच के रिलेटेड हो गए, पोस्ट ऑफिस से रिलेटेड हो गए, है ना,
हाँ जी सारे आपको थ्योरी वाले पेपर में जो है क्वेश्चन पूछे जाएंगे एमसीक्यू। ठीक है सर। हाँ जी सर, क्या एंड कर सकते हैं मीटिंग का? हाँ जी, हाँ जी, एंड कर दो सर, फिर कोई क्वेश्चन तो है नहीं। हूँ, ओके हो गया। ठीक है सर, थैंक यू जी, थैंक यू वेरी मच। सारे ने धन्यवाद जी जिन्होंने सुने लेक्चर, थैंक यू। थैंक यू सर। ओके।